ਅੱਜ ਦੀ ਸਾਡੀ ਜਿਹੜੀ ਰੈਸਪੀ ਕੋਲਡ ਵਿੱਚ ਬਹੁਤ ਹੀ ਰਾਹਤ ਦੇਣ ਵਾਲੀ ਹੈ, ਟਰਾਈ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਅਸੀਂ ਬਣਾਉਣ ਲਈ ਲਵਾਂਗੇ 2 ਚਮਚ ਘਿਓ ਦੇ ਤੇ 5-7 ਜਿਹੜੇ ਅਸੀਂ ਬਦਾਮ ਲੈਣੇ ਆ, ਅੱਧਾ ਚਮਚ ਕਾਲੀ ਮਿਰਚ ਤੇ 2 ਇਲਾਇਚੀਆਂ ਤੇ 2 ਹੀ ਚਮਚ ਅਸੀਂ ਲਵਾਂਗੇ ਜਿਹੜਾ ਕਰਿਆਟੀ ਬੇਸਣ ਦੇ। ਇਸ ਨੂੰ ਜਿਹੜਾ ਬਰਾਊਨ ਹੋਣ ਤੱਕ ਇਹਨੂੰ ਭੁੰਨਾਂਗੇ, ਇਸ ਦਾ ਕਲਰ ਚੇਂਜ ਹੋਣ ਤੱਕ। ਤੇ ਹੁਣ ਐਡ ਕਰਾਂਗੇ ਅੱਧਾ ਚਮਚ ਹਲਦੀ, ਡਰਾਈ ਜਿੰਜਰ ਤੇ ਕਾਲੀ ਮਿਰਚ ਤੇ 2 ਚਮਚ ਕਿਸ਼ਮਿਸ਼ ਦੇ। ਤੇ ਇਹਨੂੰ ਚੰਗੀ ਤਰ੍ਹਾਂ ਹੁਣ ਕਲਰ ਚੇਂਜ ਹੋ ਗਿਆ ਤੇ 2 ਕੱਪ ਅਸੀਂ ਪਾਵਾਂਗੇ ਦੁੱਧ ਦੇ ਤੇ ਨਾਲ ਹੀ ਪਾਵਾਂਗੇ 3-4 ਚਮਚ ਚੀਨੀ ਦੇ। ਇਸ ਨੂੰ ਐਡ ਕਰਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਬਿਲਕੁਲ ਹੀ ਸੌਫਟ ਫਲੱਪੀ ਜਿਹਾ ਅਸੀਂ ਟੈਕਸਚਰ ਤਿਆਰ ਹੋ ਜਾਵੇਗਾ ਤਾਂ ਸਾਡਾ ਇਹ ਸ਼ੀਰਾ ਬਣ ਕੇ ਤਿਆਰ ਹੋ ਜਾਵੇਗਾ। ਇੰਜੋਏ।